ਹਾਂਜੀ, ਅੱਜ ਆਪਾਂ ਵਾਚ 11 ਦੀ ਅਨਬਾਕਸਿੰਗ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਵਾਈਟ ਬਾਕਸ ਆ, ਇਹਦੇ ਵਿੱਚ ਹੀ ਇਹਦਾ ਸਟਰੈਪ ਆ ਅਤੇ ਇਹਦੇ ਵਿੱਚ ਹੀ ਇਹਦੀ ਵਾਚ ਆ। ਜਿੱਦਾਂ ਹੀ ਆਪਾਂ ਖੋਲ੍ਹਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਦੋ ਬਾਕਸਿਸ ਦਿਖਦੇ ਨੇ। ਇੱਕ ਹੈਗਾ ਵਾਚ ਦਾ, ਇੱਕ ਹੈਗਾ ਸਟਰੈਪ ਦਾ। ਇਹ ਵਾਲੀ ਵਾਚ ਆ, ਯੈਸ, ਇਹਦੇ ਫੀਚਰਸ ਨੇ। ਇਹਦਾ ਸਟਰੈਪ ਨਾਲ ਜਿਹੜਾ ਮੈਂ ਲਿਆ ਸੀਗਾ। ਹੁਣ ਜਦੋਂ ਆਪਾਂ ਇਹਨੂੰ ਅਨਬਾਕਸ ਕਰਦੇ ਹਾਂ, ਇਹਦੇ ਵਿੱਚ ਦੇਖਦੇ ਹਾਂ ਆਪਾਂ ਵੀ ਇਹਦੀ ਲੁੱਕ ਕਿੱਦਾਂ ਦੀ ਆ। ਇੱਕ ਹੋਰ ਫੀਚਰ ਇਹਦੇ ਵਿੱਚ ਇਹ ਆਉਂਦਾ ਵਾ ਕਿ ਇਹਦਾ ਬੈਟਰੀ ਦਾ ਵਧੀਆ ਬੈਕਅਪ ਆ। ਦੇਖੋ, ਇੱਕ ਸਾਈਡ 'ਤੇ ਵਾਚ ਅਤੇ ਇੱਕ ਸਾਈਡ 'ਤੇ ਇਹਦੀ ਚਾਰਜਿੰਗ ਕੇਬਲ। ਜਿਹੜੀ ਮੇਰੀ ਵਾਲੀ ਵਾਚ ਆ ਇਹ 46 mm ਦੀ ਆ। ਮੈਂ ਲਾਰਜਰ ਸਾਈਜ਼ ਹੀ ਲਿਆ ਸੀ ਆਪਣੇ ਲਈ। ਕਲਰ ਵੀ ਮੈਨੂੰ ਬਲੈਕ ਹੀ ਵਧੀਆ ਲੱਗਦਾ, ਸੋ ਇਸ ਕਰਕੇ ਇਹ ਗਲੋਸੀ ਬਲੈਕ ਕਲਰ ਦੇ ਵਿੱਚ ਲਈ ਸੀ ਮੈਂ। ਇਹ ਵਾਲਾ ਸਾਈਡ ਦੇ ਉੱਤੇ ਇਹਦੀ ਚਾਰਜਿੰਗ ਕੇਬਲ ਆ, ਜਿਹੜੀ ਕਿ ਟਰੈਡੀਸ਼ਨਲ ਚਾਰਜਿੰਗ ਕੇਬਲ ਹੀ ਆ। ਕੋਈ ਇਹਦੇ ਵਿੱਚ ਐਪਲ ਨੇ ਨਵਾਂ ਕੁਛ ਚੇਂਜ ਨਹੀਂ ਕੀਤਾ ਹੈਗਾ। ਇਹਦੇ ਵਿੱਚ ਵੀ ਸੇਮ ਟਾਈਪ ਸੀ, ਸੇਮ ਉਹੀ ਡਿਜ਼ਾਈਨ ਬਾਏ ਐਪਲ ਇਨ ਕੈਲੀਫੋਰਨੀਆ। ਇਹ ਵਾਚ ਦੇ ਮੈਨੂਅਲਸ ਨੇ।